ਆਹ ਵੇਖੋ ਸ਼ਰੇਆਮ ਗੁੰਡਾਗਰਦੀ, ਪਹਿਲਾਂ ਕੋਠੇ ਤੇ ਲਗਾਈ ਪੌੜੀ, ਫਿਰ ਤੋੜਿਆ ਘਰ ਦਾ ਦਰਵਾਜ਼ਾ, ਕੁੱਕਾ ਮਾਰ ਕੇ ਕੀਤੀ ਦਿਨ ਦਿਹਾੜੇ ਚੋਰੀ। ਦੱਸਦੇ ਕਿ ਇੱਕ ਵੀਡੀਓ ਸਾਹਮਣੇ ਆਈ ਹੈ ਜਿੱਥੇ ਇੱਕ ਘਰ ਦੇ ਵਿੱਚ ਕਈ ਲੋਕ ਦਿਨ ਦਿਹਾੜੇ ਪੌੜੀ ਲਗਾ ਕੇ ਵੜਦੇ ਨੇ, ਫਿਰ ਦਰਵਾਜ਼ਾ ਇਹਨਾਂ ਦੇ ਵੱਲੋਂ ਭੰਨਿਆ ਜਾਂਦਾ ਹੈ ਤੇ ਮੌਕੇ ਤੇ ਇਹਨਾਂ ਵੱਲੋਂ ਗਾਲਾਂ ਵੀ ਕੱਢੀਆਂ ਜਾਂਦੀਆਂ ਨੇ, ਜਿਸ ਤੋਂ ਬਾਅਦ ਇਹ ਘਰ ਦੇ ਵਿੱਚ ਵੜ ਕੇ ਨਕਦੀ ਅਤੇ ਗਹਿਣੇ ਚੋਰੀ ਕਰਕੇ ਲੈ ਜਾਂਦੇ ਨੇ, ਜਿਸ ਤੋਂ ਬਾਅਦ ਇਸ ਸੰਬੰਧੀ ਸੂਚਨਾ ਪੁਲਿਸ ਨੂੰ ਦਿੱਤੀ ਜਾਂਦੀ ਹੈ। ਦੱਸਦੇ ਕਿ ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਆਇਆ ਜਿੱਥੇ ਇੱਕ ਪਤੀ ਨੇ ਆਪਣੀ ਪਤਨੀ ਦੇ ਘਰ ਵੜ ਕੇ ਗੁੰਡਾਗਰਦੀ ਕੀਤੀ ਹੈ। ਇਸ ਸੰਬੰਧੀ ਮਹਿਲਾ ਨੇ ਦੱਸਿਆ ਕਿ ਉਹਨਾਂ ਦਾ ਪਤੀ ਆਪਣੇ ਦੋਸਤਾਂ ਨਾਲ ਮਿਲ ਕੇ ਇੱਥੇ ਆਉਂਦਾ ਤੇ ਫਿਰ ਪੌੜੀ ਲਗਾ ਕੇ ਉਹਨਾਂ ਦੇ ਉੱਪਰ ਦੇ ਘਰ ਦਾ ਦਰਵਾਜ਼ਾ ਭੰਨ ਦਿੰਦਾ ਤੇ ਦਰਵਾਜ਼ਾ ਤੋੜਨ ਦੇ ਲਈ ਉਹ ਪਹਿਲਾਂ ਤੋਂ ਹੀ ਆਪਣੇ ਨਾਲ ਔਜ਼ਾਰ ਲੈ ਕੇ ਆਇਆ ਸੀ, ਜਿਸ ਤੋਂ ਬਾਅਦ ਇਹ ਮੌਕੇ ਤੇ ਗਲੀ ਦੇ ਵਿੱਚ ਖੜ ਕੇ ਗਾਲੀ ਗਲੋਚ ਵੀ ਹੁੰਦਾ। ਇਹਨਾਂ ਨਾਲ ਹੀ ਉਸਦੀ ਸੱਸ ਅਤੇ ਹੋਰ ਔਰਤਾਂ ਵੀ ਮੌਜੂਦ ਹੁੰਦੀਆਂ ਨੇ ਤੇ ਘਰ ਦੇ ਅੰਦਰ ਵੜ ਕੇ ਇਹ ਘਰ ਵਿੱਚ ਪਈ ਸਾਰੀ ਨਕਦੀ ਕੱਢ ਕੇ ਲੈ ਜਾਂਦੇ ਨੇ ਤੇ ਨਾਲ ਹੀ ਉਸਦੇ ਗਹਿਣੇ ਵੀ ਲੈ ਜਾਂਦੇ ਨੇ। ਇਸ ਸੰਬੰਧੀ ਮਹਿਲਾ ਨੇ ਇਹ ਵੀ ਕਿਹਾ ਕਿ ਉਹਨਾਂ ਦਾ ਪਤੀ ਨਸ਼ਾ ਕਰਦਾ ਤੇ ਹੁਣ ਤਾਂ ਉਹ ਨਸ਼ਾ ਵੇਚਣ ਵੀ ਲੱਗ ਗਿਆ, ਜਿਸ ਤੋਂ ਬਾਅਦ ਉਸ ਵੱਲੋਂ ਇਸ ਸੰਬੰਧੀ ਸੂਚਨਾ ਪੁਲਿਸ ਨੂੰ ਦਿੱਤੀ ਗਈ ਹੈ ਤੇ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਤਾਂ ਦੱਸਦੇ ਕਿ ਇਸ ਸ਼ਖਸ ਵੱਲੋਂ ਆਪਣੀ ਪਤਨੀ ਦੇ ਘਰ ਵੜ ਕੇ ਗੁੰਡਾਗਰਦੀ ਕੀਤੀ ਗਈ ਹੈ, ਜਿਸ ਤੋਂ ਬਾਅਦ ਇਹ ਗਾਲੀ ਗਲੋਚ ਹੁੰਦਾ ਹੈ ਤੇ ਉਸਨੇ ਕਿਹਾ ਕਿ ਉਸਦੀ ਭੈਣ ਨੂੰ ਧਮਕੀਆਂ ਵੀ ਦਿੱਤੀਆਂ ਨੇ, ਜਿਸ ਤੋਂ ਬਾਅਦ ਇਹ ਘਰ ਦੇ ਵਿੱਚ ਪਈ ਨਕਦੀ ਕੱਢ ਕੇ ਲੈ ਜਾਂਦਾ। ਤਾਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ ਦਿਨ ਦਿਹਾੜੇ ਪਹਿਲਾਂ ਘਰ ਦੇ ਵਿੱਚ ਪੌੜੀ ਲਗਾ ਕੇ ਉੱਪਰ ਚੜ੍ਹਦਾ ਹੈ ਤੇ ਫਿਰ ਇਹ ਔਜ਼ਾਰਾਂ ਦੇ ਨਾਲ ਘਰ ਦਾ ਗੇਟ ਤੋੜ ਦਿੰਦਾ ਤੇ ਫਿਰ ਅੰਦਰ ਪਈ ਨਕਦੀ ਅਤੇ ਗਹਿਣੇ ਲੈ ਕੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਹਾਂਜੀ, ਕੀ ਨਾਮ ਹੈ ਤੁਹਾਡਾ? ਹਾਂਜੀ ਸਰ, ਮੇਰਾ ਨਾਮ ਮੋਨਿਕਾ ਸ਼ਰਮਾ ਹੈ। ਕਿੱਥੋਂ ਦੇ ਰਹਿਣ ਵਾਲੇ ਸਰ? ਮੈਂ ਜਵਾਹਰ ਨਗਰ ਬਟਾਲਾ ਰੋਡ ਦੀ ਰਹਿਣ ਵਾਲੀ ਹਾਂ। ਤੇ ਕੀ ਹੋਇਆ ਕੱਲ੍ਹ ਤੁਹਾਡੇ ਘਰ ਦੇ ਵਿੱਚ? ਕੌਣ ਇੱਥੇ ਪਹੁੰਚਿਆ ਤਾਂ ਕੀ ਕੀਤਾ ਗਿਆ ਨਾ ਉਹ? ਸਰ, ਕੱਲ੍ਹ ਮੇਰੇ ਪਤੀ ਅਮਨਦੀਪ ਸਿੰਘ ਜੋੜਾ ਆਪਣੇ 7 ਸਾਥੀਆਂ ਨਾਲ ਇੱਥੇ ਆਉਂਦੇ ਨੇ ਸਰ, ਜਿਨ੍ਹਾਂ ਵਿੱਚੋਂ ਬੰਟੀ ਮਜੀਠੇ ਵਾਲਾ, ਗੋਪੀ, ਪ੍ਰਿੰਸ ਕੁਮਾਰ ਲੋਲਾ ਤੇ ਸਰ ਬਾਕੀਆਂ ਦੇ ਨਾਮ ਮੈਨੂੰ ਪਤਾ ਨਹੀਂ ਹੈ ਸਰ। ਉਹਨਾਂ ਵੱਲੋਂ ਪੌੜੀ ਲਾ ਕੇ, ਲੱਕੜ ਦੀ ਪੌੜੀ ਦੂਜੀ ਮੰਜ਼ਿਲ ਤੇ ਲਾਈ ਜਾਂਦੀ ਆ ਸਰ, ਰਾਡਾਂ ਉਹਨਾਂ ਨੇ ਲਿਆਂਦੀਆਂ ਸੀ, ਹਥਿਆਰ ਲਿਆਂਦੇ ਸੀ, ਦਾਤਰ ਲਿਆਂਦੇ ਸੀ, ਉਹ ਉਹਨਾਂ ਨੇ ਉੱਪਰ ਚੜੇ ਨੇ 3-4 ਸਾਥੀਆਂ ਸਮੇਤ ਤੇ ਦਰਵਾਜ਼ਾ ਤੋੜਿਆ ਜਾਂਦਾ ਵਾ ਸਰ, ਪੂਰਾ ਸਰ ਸ਼ੋਰ ਮਚਾਉਂਦੇ ਆਏ ਆ, ਹੁੱਲੇ ਹੁਲਾਰੇ ਕਰਦੇ ਆਏ ਨੇ ਸਰ। ਮੋੜ ਤੇ ਮੇਰੀ ਸੱਸ ਤੇ ਮੇਰੀ ਨਨਾਣ ਖੜੀਆਂ ਸੀ, ਉਹ ਜਦੋਂ ਤੋੜ ਭੰਨ ਕਰ ਲੈਂਦੇ, ਉਹਦੇ ਦੁਆਰਾ ਮੇਰੀ ਸੱਸ ਤੇ ਨਨਾਣ ਨੂੰ ਫੋਨ ਕੀਤਾ ਜਾਂਦਾ ਹੈ, ਅਸੀਂ ਅੰਦਰਲਾ ਤੇ ਬਾਹਰਲਾ ਤਾਲਾ ਤੋੜ ਲਿਆ ਵਾ, ਹੁਣ ਤੁਸੀਂ ਆ ਜਾਓ। ਮੇਰੀ ਨਨਾਣ ਤੇ ਸੱਸ ਆਪਣੇ 3-4 ਜਨਾਨੀਆਂ ਸੀ ਉਹਨਾਂ ਨਾਲ ਆਉਂਦੀਆਂ ਨੇ, ਉੱਪਰ ਚੜ੍ਹਦੀਆਂ ਨੇ ਤੇ ਸਰ ਇਸ ਤੋਂ ਬਾਅਦ ਮੇਰੀ ਅਲਮਾਰੀ ਵਿੱਚੋਂ ਕੈਸ਼ ਤੇ ਮੇਰਾ ਜੁਲਰੀ ਗਾਇਬ ਹੈ। ਅਕਤੂਬਰ ਨੂੰ ਮੈਂ ਕੰਪਲੇਨ ਕੀਤੀ ਸੀ ਨਾ ਪੁਲਿਸ ਥਾਣੇ ਵਿੱਚ, ਸਰ ਉਦੋਂ ਇਹ ਨਸ਼ਾ ਬਹੁਤ ਭਾਰੀ ਮਾਤਰਾ ਵਿੱਚ ਇਹਦੇ ਕੋਲ ਹੈਗਾ ਸੀ ਸਰ, ਜਿਹੜਾ ਘਰ ਵਿੱਚੋਂ ਲੈ ਕੇ ਆ ਭੱਜ ਗਿਆ ਸੀ, ਇਸ ਤੋਂ ਬਾਅਦ ਇਹ ਫਰਾਰ ਸੀ। ਉਸ ਤੋਂ ਬਾਅਦ ਵੀ ਸਰ ਇਹਨੇ 2-3 ਵਾਰੀ ਘਰ ਤੇ ਹਮਲੇ ਕੀਤੇ ਨੇ, ਮੇਰੀਆਂ ਭੈਣਾਂ ਦੇ ਮੇਰੇ ਘਰ ਤੇ ਹਮਲੇ ਕੀਤੇ ਨੇ ਸਰ, ਮੈਨੂੰ ਜਾਨ ਤੋਂ ਮਰਨ ਦੀਆਂ ਧਮਕੀਆਂ ਦੇ ਕੇ ਗਏ ਆ। ਇਸ ਤੋਂ ਬਾਅਦ ਸਰ ਕੱਲ੍ਹ ਤੇ ਇਹਨਾਂ ਦੁਆਰਾ ਪੂਰੀ ਗੁੰਡਾਗਰਦੀ ਕੀਤੀ ਗਈ ਆ, ਆਪਣੇ ਦੋਸਤ ਲਿਆ ਕੇ ਪਿੱਛੋਂ ਉਹ ਬੋਲਦੇ ਆਉਂਦੇ ਨੇ, ਚੀਕਾਂ ਮਾਰਦੇ ਆਉਂਦੇ ਨੇ, ਉੱਪਰ ਮੇਰੀ ਭੈਣਾਂ ਦੇ ਮੂੰਹ ਵੱਲ ਵੇਖ ਕੇ ਬੋਲਣ ਦੇ ਨੇ ਕਿ ਜੇ ਤੁਹਾਨੂੰ ਸਾਡੇ ਨਾਮ ਪਤਾ ਲੱਗ ਜਾਣ ਤਾਂ ਤੁਸੀਂ ਆਪਣਾ ਮਹੱਲਾ ਵੀ ਖਾਲੀ ਕਰ ਜਾਓਗੇ, ਸਾਡੇ ਨਾਮ ਤੁਸੀਂ ਅਖਬਾਰਾਂ 'ਚ ਪੜ੍ਹੋ ਰੋਜ਼ ਆਉਂਦੇ। ਤੁਹਾਡੀ ਕੀ ਮੰਗ, ਕੀ ਕਾਰਵਾਈ ਹੋਣੀ ਚਾਹੀਦੀ ਸਰ? ਮੈਨੂੰ ਇਨਸਾਫ ਮਿਲੇ ਸਰ, ਜਿਹੜੇ ਵੀ ਇਹਨਾਂ ਦੇ ਪਰਿਵਾਰਕ ਮੈਂਬਰ ਸਰ ਕੱਲ੍ਹ ਜਿਹੜੇ ਵੀ ਸਾਰੇ ਇਹਦੇ ਵਿੱਚ ਸ਼ਾਮਿਲ ਸੀ ਜਾਂ ਇਹਨਾਂ ਦੇ ਫਰੈਂਡ ਸਰਕਲ ਸਰ ਵਿੱਚ ਜੋ ਵੀ ਸ਼ਾਮਿਲ ਸੀ, ਸਰ ਉਹਨਾਂ ਦੀ ਗ੍ਰਿਫਤਾਰੀ ਪਾਈ ਜਾਵੇ ਤੇ ਸਰ ਮੈਨੂੰ ਇਨਸਾਫ ਦਿੱਤਾ ਜਾਵੇ, ਸਰ ਮੈਂ ਆਪਣੀ ਬੇਟੀ ਨਾਲ ਇੱਕ ਅੱਛੀ ਜ਼ਿੰਦਗੀ ਬਿਤਾ ਸਕਾਂ।